अच्छा जी, हुण आईए अपने वैल एंड विसल्स ते। बिल्कुल जी, की कहंदा फिर X7? मैं देखो जी, आप हफ्ते बाद से गाड़ी चलाई है ते अगेन ये दो तीन कंपैरेटर्स है जी, आप क्या कंपैरेटर्स नहीं, अपने जो X7 है, देयर इज BMW X7, ये जी 2020 वास्ते नवा निकलिया है, इस तो पहला कदे X7 है ही नहीं सी। अच्छा, तो ये जी हम मूहे तुम ग्रिल देखो जी, ये पूरी थोड़ी दसती है कि ग्रिल बहुत वड्डी है, अग्रैसिव ट्रक बहुत है। तो आप जरा यह आपको मिले से चलाने वास्ते जी, ये है जो M550i, ये मतलब है इट्स अ ट्विन टर्बो V8 मोटर, 523 हॉर्स पावर, 553 फुट पाउंड ऑफ टोर्क, ये मतलब जी आप 0 to 100 किलोमीटर तक पहुँचा इनू 4.6 सेकेंड्स। सो गैस Gas is expensive. Gas is expensive. So premium pehni hai. Premium pehni hai ji. Je tusi premium paoge thodi again thode power thodi vaddi hai gi hai, tusi regular pa sakde ho, par again recommendation regular gas ech nahi pauni ji. Diesel nahi aunde? Nahi ji, inna da diesel had tak koi nahi hega. No. Not in this category. Oh, X5 wali grrr di awaz nahi aunde. Bilkul nahi ji. Acha ji. Hor dasso. Te hun tusi dekho, assi apa dekh chuke hai ge thode apne khayal vich X7 di look thonu kis tarah lagdi hai? बिल्कुल जी, मैं हुण फर्स्ट टाइम इसनों वेख रहा, सड़क ते एक दो बार वेख्या, पर अग्रैसिव लगती है मैनू, जिहड़ी ग्रिल आ जिहड़ी ओह अगे नू फ्लैट नहीं इस तरह वधी हुई लगती। बिल्कुल जी बिल्कुल, अगेन वेरी अग्रैसिव ट्रक। हुण तुसीं इहदा इंजन देख रहे हो, इहदे चारे पासे अपने सपोर्ट बीम्स लाई है, क्योंकि जिहड़े स्पोर्ट्स कार हुंदी हैगी आ उहदे पिलर्स लाए हुंदे आले दुआले, कि जिहड़ा इंजन जो तुसीं मूव करदे हो उहनूं पूरा स्टेबल रखदा, तुहाडी जिहड़ी गड्डी आ थोड़ी प्लैंटेड रहिंदी हैगी आ। हुण अगेन तुसीं मूहरले ग्रिल दी गल करदे हो, इह ग्रिल हैदी एक्टिव ग्रिल कहिंदे आ, जदों तुहाडी गड्डी ज़्यादा गर्म होण लग गई इह ग्रिल थोड़ी खुलण लग जांदी आ, जदों बाहर ठंड है ग्रिल थोड़ी बंद हो जांदी आ। हुण थल्लों अपने जिहड़ा सोनार सिस्टम लग्गिया तुसीं देख रहे हो, इह रेडार सिस्टम है, थोड़ी देखदा कि थोड़ियां लाइनस कित्थे ने, थोनू विचाले रखदा हैगा, थोनू इंडिकेशन दिंदा कि लाइन तुसीं वध जा रहे हो, पासे ते जा रहे हो, थोड़ी स्पीड की हैगी है, अगे थोड़ी गड्डी कित्थे है। इन्हां दे बहुत सारे सेंसर्स लगे ने, उत्ते भी लगे आ, चार कैमरेज ने, ते जिहड़ा अपने थल्ले लगे आ सोनार सिस्टम, कमाल दी चीज़ है। कमाल है, ओह तां पनडुब्बियां चलाउंदे ते सबमरीन च लगदा ही पहला। बिल्कुल, तुसीं इही कह रहे हो, जदों हुण बंदे ने आराम नाल बहि के गल करनी हैगी, कार चलाउण दी गल नहीं हैगी, इह सारे सिस्टम साडे चालू आ। अच्छा जी, हुण अंदरों जी अपने बावर्स एंड विल्किंसन साउंड सिस्टम, मैं इहनूं पूरा क्रैंक करके रखदा, शीशे थोड़े थले हुंदे हमेशा, एसी थोड़ी लाई हुंदी हैगी, पर जिहड़ा मज़ा तुहानूं गाणियां सुणते, बेशक पंजाबी सुणो, बेशक अंग्रेजी दे, बेशक तुसीं अपने भंगड़े गाने सुणो, बेशक तुसीं अपने गज़लां सुणो, ਇਹਦਾ ਸਾਊਂਡ ਸਿਸਟਮ ਬਹੁਤ ਵਧੀਆ। ਦੂਸਰੀ ਗੱਲ ਜੀ, ਆਪਣੇ ਸਿਸਟਮ ਅਤੇ ਕੰਟਰੋਲ ਸਿਸਟਮ ਬਹੁਤ ਸੌਖੀ ਜਗ੍ਹਾ 'ਤੇ ਰੱਖੇ ਆ, ਤੁਹਾਡੇ ਵਿੰਡੋ ਕੰਟਰੋਲਸ ਤੁਸੀਂ ਹੱਥ ਰੱਖ ਲਓ ਆਪਣੇ ਲੈਜ 'ਤੇ, ਐਵਰੀਥਿੰਗ ਵਿਦਇਨ ਰੀਚ। ਆਪਣੇ ਸੀਟ ਕੰਟਰੋਲਸ ਆਪਣੇ ਥੱਲੇ ਹੈਗੇ, ਮਰਸੇਡੀਜ਼ ਤੁਹਾਨੂੰ ਪਤਾ, ਮਰਸੇਡੀਜ਼ ਦੇ ਸੀਟ ਕੰਟਰੋਲਸ ਆਪਣੇ ਬਰਾਬਰ ਹੁੰਦੇ ਆ, ਉਹ ਤੁਹਾਡੀ ਆਪਣੀ ਪਸੰਦ ਹੈ ਕਿ ਤੁਹਾਨੂੰ ਕਿਹੜਾ ਪਸੰਦ ਆ, ਬੰਦਾ ਯੂਜ਼ ਟੂ ਹੋ ਜਾਂਦਾ ਜੀ ਇਹ। ਅੱਛਾ ਜੀ, ਹੁਣ ਤੁਸੀਂ ਦੇਖ ਰਹੇ ਆਪਣੀ ਡਰਾਈਵ ਕਰਦੇ ਸੀਗੇ ਜੀ ਪੋਰਟਮੈਨ ਬ੍ਰਿਜ, ਇਹਦੀ ਡਰਾਈਵਿੰਗ ਦੇ ਨਾ ਮੈਂ ਤੁਹਾਨੂੰ ਕਹਿ ਸਕਦਾ ਕਿ ਡਰਾਈਵਿੰਗ ਥੋੜ੍ਹੀ ਸਟਿਫ ਹੈ ਇਹਦੀ। ਅੱਛਾ ਜੀ, ਮਰਸੇਡੀਜ਼ ਦੀ ਆਪਾਂ ਪਿਛਲੇ ਹਫ਼ਤੇ ਗੱਲ ਕੀਤੀ ਸੀ, ਥੋੜ੍ਹੀ ਸਾਰੇ BMW ਸਟਿਫ ਨੇ, ਕਾਫੀ ਸਟਿਫ ਹੈ, ਵੀ ਸਟਿਫ ਹੈ। ਮੈਨੂੰ ਉਹਦੇ ਵਿੱਚ ਬੈਠੇ ਆ ਇੱਕ ਦੋ ਦੋਸਤਾਂ ਨਾਲ ਮੈਂ ਬਹਿਣਾ, ਮੈਨੂੰ ਐਂ ਲੱਗਦਾ ਹੈ ਉਹ ਜਿਵੇਂ ਹਰ ਵਕਤ ਤੇ ਬਹੁਤ ਰਿਜਿਡ ਚੱਲਦਾ ਹੈ। ਬਿਲਕੁਲ, ਡਿੱਗ ਹੈ, ਸਮੂਥ ਨਹੀਂ ਲੱਗਦੀ ਮੈਨੂੰ। ਉਹੀ ਆਪਾਂ ਕਹਿ ਸਕਦੇ ਜਿਹੜੇ ਹੁਣ BMW ਤੇ ਮਰਸੇਡੀਜ਼ ਦਾ ਫਰਕ ਇਹ ਹੈ ਕਿ ਇੱਕ ਥੋੜ੍ਹੀ ਸੌਫਟ ਰਾਈਡ, ਮੋਰ ਐਗਜ਼ੀਕਿਊਟਿਵ ਰਾਈਡ, ਇੱਕ ਥੋੜ੍ਹੀ ਜ਼ਿਆਦਾ ਥੋੜ੍ਹੀ ਐਗਰੈਸਿਵ ਡਰਾਈਵ ਕਹਿ ਸਕਦੇ ਹਾਂ, ਹੈਵੀ ਡੋਰਸ। ਬਿਲਕੁਲ ਜੀ। ਅੱਛਾ ਜੀ, ਅੱਗੇ ਚੱਲੀਏ। ਤੇ ਅਸੀਂ ਹੁਣ ਦੋ ਤਿੰਨ ਸੜਕਾਂ ਤੇ ਡਰਾਈਵ ਕੀਤੀ ਸੀ, ਇਹ ਹੈਗੀ ਆਪਣੀ ਥੋੜ੍ਹੀ ਰਫ ਰੋਡ ਸਾਡੇ ਘਰ ਦੇ ਨੇੜੇ ਹੈਗੀ ਆ, ਪਰ ਅਗੇਨ ਅੰਦਰ ਬੈਠੇ ਬੰਦੇ ਨੇ ਜੇ ਤੁਹਾਡੇ ਹੱਥ 'ਚ ਥੋੜ੍ਹੀ ਕਾਫੀ ਦਾ ਕੱਪ ਫੜਿਆ, ਨੋ ਪ੍ਰੋਬਲਮ। ਤੇ ਆਪਾਂ ਇਹ ਵੀ ਕਹਿ ਸਕਦੇ ਜਿਹੜੇ ਆਪਣੇ ਦੇਖਣ ਵਾਲੇ ਹੈਗੇ ਆ, ਤੁਸੀਂ ਸਾਨੂੰ ਫੋਨ ਕਰਕੇ ਦੱਸੋ ਜਾਂ ਮੈਸੇਜ ਲਿਖੋ ਕਿ ਤੁਹਾਨੂੰ ਕੀ ਪਸੰਦ ਹੈ। ਡੂ ਯੂ ਪ੍ਰੀਫਰ BMW? Do you prefer Mercedes? Yes. Or do you prefer something else? Like maybe Audi thonu pasand hai, ja thonu Volvo thonu pasand hai. Sanu beshak phone karke dasso, gel sab number apna ki hai dobara fir? 604-343-3555. Theek hai. Te gel sab, mainu sab to badhiya feature ch eh lage, ehde rahi hai ki hai ਕਲਾਈਮੇਟ ਕੰਟਰੋਲ ਫੋਰ ਦੀ ਤੁਹਾਡੇ ਡਰਿੰਕਸ ਵਾਸਤੇ। ਹੁਣ ਤੁਸੀਂ ਦੇਖ ਰਹੇ ਹੈਗੇ ਆ, ਅੱਛਾ ਜੀ, ਕੱਪ ਹੋਲਡਰ ਵੀ ਠੰਡੇ ਤੱਤੇ, ਬਿਲਕੁਲ, ਜੇ ਤੁਹਾਡਾ ਬਹਿਜਾ ਕਰਾਤੀ, ਜੇ ਤੁਹਾਡੇ ਅੰਦਰੋਂ ਨੀਲਾ ਰੰਗ ਦਾ ਹੈਗਾ ਤੁਹਾਨੂੰ ਪਤਾ ਕਿ ਠੰਡਾ ਹੋ ਰਿਹਾ, ਜੇ ਲਾਲ ਰੰਗ ਦਾ ਤੁਹਾਨੂੰ ਪਤਾ ਅੰਦਰੋਂ ਗਰਮ ਹੋ ਰਿਹਾ, ਥੋੜਾ ਚਾਹ ਦਾ ਕੱਪ ਥੋੜਾ ਵੱਧ ਗਰਮ ਰਹੇਗਾ, ਜਿਹੜਾ ਆਪਣਾ ਠੰਡਾ ਕੋਈ ਰੱਖਿਆ, ਇਟਸ ਗੁੱਡ। ਅੱਛਾ ਜੀ, ਅੱਛਾ ਜਿਹੜਾ ਇਹਦਾ ਜਿਸ ਤਰ੍ਹਾਂ ਉਹਦਾ ਬਹੁਤ ਵੱਡਾ ਡਿਸਪਲੇ ਹੈ GLS ਦਾ, ਇਹਦਾ ਵੀ ਵੱਡਾ ਜੀ? ਇਹਦਾ ਜੀ ਦੋ ਸੈਪਰੇਟ ਡਿਸਪਲੇ ਹੈਗੇ, ਇਹਨਾਂ ਨੇ ਆਪਣਾ ਟ੍ਰੈਡੀਸ਼ਨਲ ਡਿਸਪਲੇ ਰੱਖਿਆ, ਇੱਕ ਤਾਂ ਹੈਗਾ ਜਿਹੜਾ ਤੁਹਾਡਾ ਐਡ ਔਨ ਮੀਡੀਆ ਇੰਟਰਫੇਸ ਕਹਿੰਦੇ ਹੈਗੇ ਆ, ਉਹ ਜਿਹੜਾ ਦੋਨੇ ਪਾਸੇ ਪੈਸੰਜਰ ਅਤੇ ਡਰਾਈਵਰ ਦੋਨੇ ਕੰਟਰੋਲ ਕਰ ਸਕਦੇ ਹੋ, ਅਤੇ ਇਹਨਾਂ ਦਾ ਸੈਂਟਰ 'ਤੇ ਵੀ ਹੈਗਾ ਆਪਣਾ, ਉਹ ਡਰਾਈਵਰ ਸਿਰਫ ਕਾਕਪਿਟ ਵਾਸਤੇ ਹੈਗਾ, ਇਟਸ ਵੈਰੀ ਵੈਰੀ ਨਾਈਸ।
बॉडी साइज जी बेड ते कारगो ओ की है इहदा जी अपना ये लिंक नैविगेटर तो है नहीं अपना है। अच्छा। ये आप कह सकते हो जिस तरह जिन्ना वड्डा थोड़ा हैगा GLS ओडा वड्डा हीटर रखेगा थोड़ा बहुत अगेन फर्क पैना हैगा जिहड़ा आप वॉल्वो XC90 तो थोड़ा वड्डा जी है थोड़ा उच्चा भी हैगा ये तो थोड़ा पूरा ख्याल रखना पैंदा हैगा। तो जिहड़े ते रियर्स डो अपने लिफ्ट गेट हैगा टेल गेट है इहदी मेनी बहुत वधिया यूनीक गल लगती है कि जे तुसीं पिछों खोलोगे इहदे लिफ्ट गेट दो पासे ते खुलदा गेट अपना उपर नूं भी खुलदा हैगा थले वाला पासा थले नूं भी खुलदा तुसीं पिछे आ के बह भी सकदे हो उत्थे ਤੁਹਾਨੂੰ ਪਿਕਨਿਕ ਟੇਬਲ ਦੀ ਲੋੜ ਨਹੀਂ ਪੈਣੀ ਫਿਰ ਕੁਆਇਟ ਨਾਈਸ ਦੂਸਰੀ ਗੱਲ ਹਮ ਆਪ ਗਿੱਲ ਸਾਹਿਬ ਤੁਹਾਨੂੰ ਬੜਾ ਪਸੰਦ ਹੋਣਾ ਹੈਗਾ ਮੈਨੂੰ ਪਤਾ ਮੂਡ ਲਾਈਟਿੰਗ ਕਹਿੰਦੇ ਆਪਾਂ ਹੁਣ ਆ ਸ਼ਾਮ ਦੀ ਗੱਲ ਕੀਤੀ ਹੈ ਹੁਣ ਇਹਦੇ ਤੁਸੀਂ ਅੰਦਰੋਂ ਜਿਹੜਾ ਤੁਹਾਡੇ ਲਾਈਟਿੰਗ ਕਲਰਸ ਹੈਗੇ ਆ ਕਮਾਲ ਹੋ ਗਏ ਤੁਸੀਂ ਬੇਜਾਈ ਰੰਗ ਜੋ ਮਰਜ਼ੀ ਤੁਹਾਨੂੰ ਰੰਗ ਪਸੰਦ ਹੈਗਾ ਕਰ ਲਓ ਜੇ ਤੁਹਾਡਾ ਮੂਡ ਚੇਂਜ ਹੁੰਦਾ ਕਿ ਤੁਸੀਂ ਨੀਲਾ ਰੰਗ ਕਰਨਾ ਉਹ ਕਰ ਲਓ ਪਿੱਛੇ ਅੱਗੇ ਸਾਰੇ ਤਿੰਨ ਸੀਟਾਂ 'ਤੇ ਯੂ ਹੈਵ ਮੂਡ ਲਾਈਟਿੰਗ ਮੈਨੂੰ ਚੀਜ਼ ਬਹੁਤ ਪਸੰਦ ਹੈਗੀ ਆ। ਅੱਛਾ ਸੇਫਟੀ safety everything curtain bags knee bags side restraints thode sonar systems active seat belts jadon tusi benne tusi gaddi drive ch paoge thodi seat belt thodi kasegi je thonu pata ke gaha ja ke accident hona thonu gaddi ne thodi seat belt jyada tang kar lani hai thonu bachaun waste airbags full safety system eda kuch nahi missing hai kadi e jive main ta volvo di gal dass sakda ਜੇ ਤੁਸੀਂ ਖਿਆਲ ਨਹੀਂ ਕਰ ਰਹੇ ਸਡਨ ਕੁਝ ਅੱਗੇ ਆ ਗਿਆ ਟਰੱਕ ਆਪ ਰੁਕ ਜਾਂਦਾ ਬਿਲਕੁਲ ਇਹ ਵੀ ਰੁਕਦਾ ਇਹ ਵੀ ਰੁਕਦਾ ਜੀ ਇਹ ਵੀ ਉਸ ਤਰ੍ਹਾਂ ਸੇ ਆਟੋ ਪਾਇਲਟ ਆਟੋ ਪਾਇਲਟ ਹਾਲੇ ਆਪਣੇ ਚਾਰ ਸਟੇਜਸ ਤੇ ਹੋਣਾ ਜੀ ਪਹਿਲਾ ਹੈਗਾ ਸਟੇਜ 1 ਸਟੇਜ 2 ਸਟੇਜ 3 ਸਟੇਜ 4 ਹਾਲੇ ਕੋਈ ਬ੍ਰਾਂਡ ਨੇ ਸਟੇਜ 2 ਤੋਂ ਵੱਧ ਲੱਗੇ ਨਹੀਂ ਹੈਗੇ ਇਹਦਾ ਮਤਲਬ ਜੇ ਤੁਸੀਂ ਆਪਣੇ ਹਾਈਵੇ ਤੇ ਜਾਂਦੇ ਹੋ ਤੁਸੀਂ ਸਟੀਅਰਿੰਗ ਵੀਲ ਤੋਂ ਹੱਥ ਆਪਣਾ ਛੱਡ ਸਕਦੇ ਹੋ ਗੱਡੀ 40 ਸਕਿੰਟ ਤੋਂ ਲੈ ਕੇ ਮਿੰਟ ਤੱਕ ਤੁਹਾਡੀ ਆਪਣੇ ਆਪ ਚਲਾ ਰਹੇਗੀ ਉਸ ਤੋਂ ਬਾਅਦ ਤੁਹਾਨੂੰ ਸਿਗਨਲ ਦੱਸੇਗੀ ਕਿ ਹੱਥ ਦੁਬਾਰਾ ਫੇਰ ਤੈਨੂੰ ਹੱਥ ਪਾਓ ਜੀ ਐਕਸੀਨ ਬਲਬੋ ਜੇ ਤੁਸੀਂ ਚੱਕ ਦਿੰਦੇ ਹੋ ਜਦੇ ਕਹਿੰਦਾ ਵੀ ਹੱਥ ਪਾ ਲਾ ਮਿੱਤਰਾ ਚੱਲੀ ਜਾਂਦੀ ਆ ਬਿਲਕੁਲ ਈਵਨ ਤੁਸੀਂ ਸ਼ਹਿਰ ਦੇ ਵਿੱਚ ਵੀ ਕਰੂਜ਼ ਅਡਾਪਟਰ ਉਹਦਾ ਲਾ ਦੋ ਰੁਕੀ ਜਾਂਦਾ ਤੁਸੀਂ ਥੱਕੇ ਹੋਏ ਹੋ ਤੁਹਾਨੂੰ ਲੈ ਜਾਂਦਾ ਉਹ ਰੁਕ ਜਾਂਦਾ ਚੱਲ ਪੈਂਦਾ ਰੁਕ ਲੈਂਦਾ ਚੱਲ ਪੈਂਦਾ ਬਿਲਕੁਲ ਬਿਲਕੁਲ ਤੇ ਪਰ ਤੁਹਾਨੂੰ ਹੱਥ ਸਟੀਅਰਿੰਗ ਤੇ ਰੱਖਣਾ ਪੈਂਦਾ ਬਿਲਕੁਲ ਜੀ ਮਤਲਬ ਜੇ ਤੁਸੀਂ ਲੌਂਗ ਚੱਲੇ ਹੋ ਕੈਲੀਫੋਰਨੀਆ ਚੱਲੇ ਹੋ ਤੁਸੀਂ ਬਸ ਲਾ ਲਓ ਉਹਦਾ ਕਰੂਜ਼ ਕਰਕੇ ਸੈੱਟ ਅਡਾਪਟਰ ਤੇ ਆਪਣਾ ਥੋੜ੍ਹਾ ਜਿਹਾ ਉਂਗਲ ਰੱਖੀ ਰੱਖੋ ਉਂਗਲ ਥੋੜ੍ਹੀ ਰੱਖੇ ਰੱਖੋ ਉਹਦਾ ਤੂੰ ਇੰਨਾ ਫਰਕ ਨਹੀਂ ਪੈਣ ਲੱਗਿਆ ਜਿਹੜੀ ਤੁਹਾਡੀ ਡਰਾਈਵਿੰਗ ਦੀ ਥੋੜ੍ਹੀ ਸਟ੍ਰੈਸ ਹੁੰਦੀ ਹੈ ਥੋੜ੍ਹੀ ਬਹੁਤ ਘੱਟ ਜਾਂਦੀ ਹੈ ਪਰ ਗਿਆਨ ਗਿੱਲ ਸਾਹਿਬ ਆਪਾਂ ਦੇਖਿਆ ਕਿ ਬਹੁਤ ਐਕਸੀਡੈਂਟ ਵੀ ਹੋ ਚੁੱਕੇ ਇਹਦੇ ਨਾਲ ਬਿਲਕੁਲ ਹੁਣ ਆਪਣਾ ਵੋਲਵੋ ਨੇ ਅਤੇ ਆਪਣੇ ਟੈਸਲਾ ਨੇ ਹੋਰ ਵੀ ਮੈਨੂਫੈਕਚਰਸ ਨੇ ਕਿਹਾ ਕਿ ਆਹ ਸਾਡੀ ਸੇਫਟੀ ਸਿਸਟਮ ਹੈਗੇ ਆ ਪਰ ਉਹਦੇ ਬਾਵਜੂਦ ਵੀ ਉਹਨਾਂ ਦੇ ਐਕਸੀਡੈਂਟ ਹੋਏ ਆ। ਅੱਛਾ ਇੱਕ ਦੱਸਿਓ ਬਈ 3 ਅਤੇ 4 'ਚ ਕੀ ਆਉਣਾ ਆਟੋ ਪਾਇਲਟ 'ਚ 3 ਕਹਿੰਦੇ ਹੈਗੇ ਤੁਸੀਂ ਹੱਥ ਛੱਡ ਕੇ ਪੈਰ ਛੱਡ ਕੇ ਸਾਰਾ ਕੁਛ ਆਪਣੇ ਆਪ ਕਰ ਸਕਦੇ 4 ਮੀਨਸ ਤੁਸੀਂ ਆਰਾਮ ਨਾਲ ਪਿਛਲੀ ਸੀਟ 'ਚ ਆ ਕੇ ਬਹਿ ਕੇ ਸੌਂ ਜਾਓ ਦਾ ਗੱਡੀ ਵਿਲ ਟੇਕ ਯੂ ਵੇਅਰ ਐਵਰ ਯੂ ਵਾਂਟ ਟੂ ਗੋ ਤੁਸੀਂ ਆਪਣਾ ਸਿਰਫ ਡੈਸਟੀਨੇਸ਼ਨ ਪਾ ਦਿਓ ਕਿੰਨਾ ਕੁ ਸਮਾਂ ਜੀ ਉਹਨੂੰ ਲੱਗਦਾ ਗਿੱਲ ਸਾਹਿਬ ਕੁਛ ਕਹਿ ਨਹੀਂ ਸਕਦੇ ਪਰ ਮੇਰੇ ਖਿਆਲ ਘੱਟੋ ਘੱਟ ਜੇ ਆਪਾਂ ਸੇਫ ਦੀ ਗੱਲ ਕਰਨੀ ਹੈ 10 to 12 ਯੀਅਰਸ ਟੈਸਲਾ ਉਹਦੇ ਤੇ ਕੰਮ ਕਰ ਰਿਹਾ ਟੈਸਲਾ ਕੰਮ ਕਰ ਰਿਹਾ ਪਰ ਅਗੇਨ ਉੱਥੇ ਆਪਣੇ ਰੈਗੂਲੇਸ਼ਨਸ ਦੀ ਗੱਲ ਆ ਜਾਂਦੀ ਹੈ ਜਦ ਥੇ ਲਾਅ ਨਹੀਂ ਕਰਦੇ ਪਿਆ ਬਿਲਕੁਲ ਜਦ ਥੇ ਗੱਡੀ ਜਿਹੜੇ ਮੈਨੂਫੈਕਚਰਸ ਕੁਛ ਕਰ ਨਹੀਂ ਸਕਦੇ ਨੰਬਰ 2 ਸੜਕ ਦੀ ਕੰਡੀਸ਼ਨ ਤੁਹਾਡੀ ਐਵੈਂਚੁਅਲੀ ਉਹਨੇ ਜਾਣਾ ਤਾਂ ਲੇਨਸ ਦੇ ਰਾਹੀਂ ਆ ਬਿਲਕੁਲ ਜੀ ਅੱਛਾ ਜੀ ਕੀਮਤ ਇਹ ਸ਼ੁਰੂ ਹੁੰਦੀ ਜੀ ਆਪਣੇ 1 ਲੱਖ ਤੋਂ 95 ਤੋਂ ਸ਼ੁਰੂ ਹੁੰਦੀ ਹੈ ਜਿਹੜੀ ਹੁਣ ਆਪਾਂ ਚਲਾ ਰਹੇ ਹੈਗੇ 1 ਲੱਖ 34,000 ਦੀ ਇਹਦੀ ਪ੍ਰਾਈਸ ਹੈਗੀ ਆਈ ਥਿੰਕ ਇਟਸ ਅ ਸਟੀਲ ਆਫ ਅ ਬਾਈ ਆਈ ਥਿੰਕ ਇਹਦੇ ਵਾਸਤੇ ਬਹੁਤ ਫਿਰ GLS ਤੋਂ ਬਿਲਕੁਲ ਤੇ ਗੁੱਡ ਵੱਧ ਵੈਲਨ ਵਿਸਲਸ ਬਹੁਤ ਮੇਰੇ ਹਿਸਾਬ ਨਾਲ ਅਗੇਨ ਹੁਣ ਹੋਰ ਬੰਦਾ ਕਹਿ ਸਕਦਾ ਕਿ ਮੈਨੂੰ ਇਹ ਗੱਡੀ ਨਹੀਂ ਪਸੰਦ ਮੈਨੂੰ ਉਹ ਪਸੰਦ ਹੈਗੀ ਹੈ ਮੈਨੂੰ ਵੋਲਵੋ ਪਸੰਦ ਹੈ ਮੈਨੂੰ ਆਉਡੀ ਪਸੰਦ ਹੈਗੀ ਹੈ ਆਈ ਥਿੰਕ ਮੇਰੇ ਵਾਸਤੇ ਇਫ ਆਈ ਹੈਡ ਟੂ ਬਾਈ ਅ ਕਾਰ ਰਾਈਟ ਨਾਓ ਆਈ ਵੁੱਡ ਬਾਈ ਦਿਸ ਕਾਰ ਓਵਰ ਐਨੀਥਿੰਗ ਐਲਸ ਕਿਉਂਕਿ GLS ਤਾਂ ਤੁਸੀਂ 170 ਤੱਕ ਕਿਹਾ ਹਾਂਜੀ ਜੇ ਤੁਸੀਂ ਆਪਣਾ AMG 63 ਮੋਟਰ ਲਿਸ ਲੈਣਾ ਹੈਗਾ ਤੇ ਇਹ ਟੌਪ ਆਫ ਦਾ ਲਾਈਨ ਹੈ ਇਹ ਹੈਗੀ ਟੌਪ ਲਾਈਨ ਥੋੜੇ ਬਹੁਤ ਇਹਦੇ ਫੀਚਰਸ ਹੋਰ ਹੋ ਸਕਦੇ ਹੈਗੇ ਬਟ ਇਟਸ ਪ੍ਰੀਟੀ ਮਚ ਟੌਪ ਆਫ ਦਾ ਲਾਈਨ ਤੁਸੀਂ ਬੱਤ ਬੱਤ ਹੋਰ ਪਾ ਦੋ 10 ਖੇੜਾ ਲੋਹਰ ਪਾ ਦੋ ਪਰ ਅਬਾਊਟ 150 ਕਿੰਨੇ ਮਾਡਲ ਆ ਜੀ ਇਹਦੇ ਚ ਟ੍ਰਿਮਸ ਆਪਣੇ ਦੋ ਮਾਡਲ ਹੈਗੇ ਇੱਕ ਤਾਂ ਆਪਣਾ ਥੋੜਾ 6 ਸਿਲੰਡਰ ਦਾ ਮਾਡਲ ਹੈਗਾ ਇੱਕ ਆਪਣਾ V8 ਦਾ ਸਿਲੰਡਰ ਦਾ ਮਾਡਲ ਹੈਗਾ ਉਹਦੇ ਵਿੱਚ ਆਪਸ਼ਨਸ ਤੁਸੀਂ ਜਿੰਨੀ ਮਰਜ਼ੀ ਪਾ ਚਲੋ ਆਪਣੀ ਉਹ ਐਡ ਆਨ ਕਰ ਦੇ ਬਿਲਕੁਲ ਜੀ ਬੇਸਿਕ ਜਿਹੜੇ 68 ਪਲੱਸ ਤੁਸੀਂ ਜਿੰਨਾ ਜਿੰਨਾ ਕੁਝ ਜਿਹੜਾ ਕੁਝ ਐਡ ਕਰਨਾ ਉਹ ਕਰੀ ਜਾਣਾ ਬਿਲਕੁਲ ਇਹਦੇ ਵਿੱਚ ਨਾ ਇੱਕ ਬਹੁਤ ਵਧੀਆ ਫੀਚਰ ਹੈਗੀ ਗਿੱਲ ਸਾਹਿਬ ਸ਼ਾਇਦ ਤੁਸੀਂ ਦੇਖਿਆ ਹੋਣਾ ਇਹਨੂੰ ਕਹਿੰਦੇ ਐਗਜ਼ੀਕਿਊਟਿਵ ਸੀਟਿੰਗ ਤੇ ਸ਼ਾਇਦ ਕਈ ਲੋਕਾਂ ਨੂੰ ਨਹੀਂ ਪਤਾ ਕੀ ਹੋਣਾ ਹੁਣ ਆਮ ਤੌਰ ਤੇ ਜਦੋਂ ਤੁਸੀਂ ਕੋਈ ਸੀਟ ਤੇ ਬੈਠੇ ਹੋ ਤੁਹਾਡੀ ਜਿਹੜੀ ਮੂਹਰਲਾ ਕੁਸ਼ਨ ਹੈਗਾ ਉਹ ਪਿੱਛੇ ਨੂੰ ਤੋਂ ਅੱਗੇ ਨੂੰ ਜਾਏਗਾ ਥੱਲੇ ਵਾਲਾ ਕੁਸ਼ਨ ਤੁਹਾਡਾ ਉੱਤੇ ਥੱਲੇ ਜਾਊਗਾ ਇਹਦੇ ਵਿੱਚ ਦੋ ਹੋਰ ਵੀ ਸੈਟਿੰਗ ਹੈ ਜਿਹੜੇ ਤੁਹਾਡੀ ਉੱਪਰਲੀ ਆਪਣੀ ਬੈਕ ਹੈਗੀ ਆ
ਉਹਨੂੰ ਵੀ ਐਡਜਸਟ ਕਰ ਤੁਸੀਂ ਆਪਣੇ ਹੈਡ ਰੈਸਟ ਵੀ ਥੋੜਾ ਮੋਰ ਨੂੰ ਤੇ ਪਿੱਛੇ ਨੂੰ ਕਰ ਸਕਦੇ ਅਪਰ ਬੈਕ ਵੀ ਆਉਂਦੀ ਬਿਲਕੁਲ ਜੀ ਨਹੀਂ ਤਾਂ ਮੋਸਟਲੀ ਉਹ ਲੰਬਰ ਆ ਤੁਹਾਡਾ ਹਾਂਜੀ ਤੇ ਬੈਕ ਆ ਤੇ ਮੈਂ ਤਾਂ ਫਸਟ ਟਾਈਮ ਉਹ 'ਚ ਦੇਖਿਆ ਜੀ ਵੀ ਉਹ ਜਿਹੜਾ ਤੁਹਾਡਾ ਲੱਤਾਂ ਦੇ ਥੱਲੇ ਜਿਹੜਾ ਫਰੰਟ ਏ ਪਾਰਟ ਆ ਉਹ ਵੀ ਐਕਸਟੈਂਡ ਹਾਂਜੀ ਇਹ 'ਚ ਇਹ ਵੀ ਫੀਚਰ ਹੈਗੇ ਆ ਉਹ ਤਾਂ ਥੱਕਣ ਨਹੀਂ ਦਿੰਦਾ ਬਿਲਕੁਲ ਜੀ ਬਿਲਕੁਲ ਅਗੇਨ ਇਹ 'ਚ ਵੀ ਮਸਾਜ ਸੀਟਾਂ ਹੈਗੀਆਂ ਹੁਣ ਜਦੋਂ ਮੈਂ ਤਾਂ ਗੱਡੀ 'ਚ ਬਹਿਣਾ ਦੇਖੋ ਮੇਰੇ ਦੋ ਜਦੋਂ ਮਸਾਜ ਮਸਾਜ ਆਨ ਕਰ ਦਿਓ ਆਪਣਾ ਟੈਂਪਰੇਚਰ ਸੈੱਟ ਕਰ ਲਓ ਗਾਣੇ ਆਨ ਕਰ ਲਓ ਡਰਾਈਵ 'ਚ ਪਾਓ ਆਰਾਮ ਨਾਲ ਐਸ਼ ਕਰੋ ਠੰਡਾ ਤੇ ਤੱਤਾ ਰੱਖੋ ਤੇ ਉਹਦੇ ਬਾਅਦ ਗੱਡੀ ਜਿਹੜੀ ਹੈ ਉਹ ਚੱਲਦੀ ਰਹੇ ਬਿਲਕੁਲ ਇੱਕ ਸ਼ਬਦ ਬੜਾ ਵਧੀਆ ਲੱਗਿਆ ਜੀ ਤੁਸੀਂ ਇੱਥੇ ਜੰਪ ਲਓ ਬੇ ਜੈ ਜਿਹੜਾ ਸ਼ਬਦ ਹੈ ਉਹ ਡਿਸਅਪੀਅਰ ਹੋਇਆ ਹੋ ਰਿਹਾ ਮਾਲ ਵਿੱਚੋਂ ਉਹ ਬਹੁਤ ਵੱਡਾ ਸ਼ਬਦ ਹੈ ਬੇ ਜੈ ਮਤਲਬ ਬਹੁਤ ਮਤਲਬ ਉਹ ਕਹਿੰਦਾ ਵੀ ਬੇ ਜੈ ਸੋਹਣਾ ਆਪਾਂ ਕਹਿੰਦੇ ਹੁੰਦੇ ਹਾਂ ਵੀ ਬਹੁਤ ਸੋਹਣਾ ਬਿਲਕੁਲ ਹੈਰਾਨ ਹੋ ਗਿਆ ਮੈਂ ਬੇ ਜੈ ਸੁਣ ਕੇ ਅੱਛਾ ਹੋਰ ਇਹਦੇ ਬਾਰੇ ਹੁਣ ਆਪਾਂ ਇਸ ਲੈਵਲ 'ਚ ਜੀ ਐਲ ਐਸ ਦੇਖ ਲਿਆ ਤੇ ਹੁਣ ਆਪਾਂ X7 ਦੇਖ ਲਿਆ ਆਪਣਾ ਹੈਗਾ X7 ਮਰਸੀਡੀਜ਼ GLS ਆਪਾਂ ਕਹਿੰਦੇ ਆ ਵੋਲਵੋ XC90 ਹੈਗਾ ਉਹ ਵੀ ਇਹ ਰੇਂਜ ਉਹ ਵੀ ਇਹ ਰੇਂਜ ਆ ਜੀ ਲਿੰਕਨ ਨੈਵੀਗੇਟਰ ਰੇਂਜ ਵਿੱਚ ਹੈਗਾ ਆਪਣਾ Q7 ਇਸ ਰੇਂਜ ਵਿੱਚ ਆ Q8 ਆਲਸੋ Q8 ਇਜ਼ ਅ 5 ਪੈਸੰਜਰ ਸੋ ਇਨ ਕਾਊਂਟ ਨਹੀਂ ਕਰਦੇ ਓਕੇ Q7 ਇਹ ਆਪਣੇ ਮੇਨ 5 ਕੰਪੀਟੀਟਰਸ ਕਹਿ ਸਕਦੇ ਆਪਾਂ ਤੇ ਕੈਡਲਕ ਐਸਕਲੇਡ ਇਹ ਦੋਵਾਂ ਹਾਂਜੀ ਬਿਲਕੁਲ ਨਹੀਂ ਜੀ ਕੈਡਲਕ ਐਸਕਲੇਡ ਵੀ ਇਸ ਸੇਮ ਸਾਈਜ਼ ਦੀ ਗੱਲ ਹੈਗੀ ਆ ਪਰ ਉਹ ਆਪਣਾ ਕਿਉਂਕਿ ਨਾਰਥ ਅਮਰੀਕਨ ਬ੍ਰਾਂਡਿੰਗ ਹੈਗੀ ਆ ਲੋਕੀ ਕਹਿੰਦੇ ਕਿ ਹੈ ਤਾਂ ਲਗਜ਼ਰੀ ਆਈਟਮ ਹੋ ਜੀ ਕੈਡਲਕ ਲਗਜ਼ਰੀ ਪੱਕਾ ਪਰ ਅਗੇਨ ਸੇਮ ਕਨਸੈਪਟ ਇਹੀ 6-7 ਹੈਗੇ ਆ ਐਂਡ ਤੇ ਆ ਕੇ ਇਹਦਾ ਤੁਹਾਨੂੰ ਪਸੰਦ ਤੁਹਾਨੂੰ ਕਿਹੜਾ ਆਉਣਾ ਹੈ ਪਰ ਇੱਕ ਗੱਲ ਹੈ ਮੈਂ ਜਿਹੜਾ ਮੈਂ ਸੋਚਦਾ ਵੀ ਜਿਹੜਾ ਬਲੈਕ ਸਵਰਵਨ ਦਾ ਜਾਂਦੇ ਨੇ ਲਾਈਨ 'ਚ 5 ਫਿਰ ਪਤਾ ਲੱਗਦਾ ਵੀ ਇਹ 'ਚ ਕੋਈ ਜਾਂਦਾ ਕੋਈ ਕਿਉਂਕਿ ਕੋਈ VIP ਜਾਂਦਾ ਜੀ ਆਪਣੇ ਵਿੱਚ ਹਾਂਜੀ ਉਹ ਉਹ ਵਨ ਆਫ ਦਾ ਟੌਪ ਅੱਛਾ